फिर उन्होंने मैनु विश्वास दवाया कि भैन जी तुसी डॉक्टर साहब फिक्र ना करो, जिन्ना मतलब बरात का जो भी खर्चा होएगा, जिन्ना भी खर्चा आएगा वो भैन होना को उन्होंने पिंड एक दिन पहले जेड़ा पहुंचेगा। बट जद को चार पैसे होंगे ने बड़े उड़ाता है, शराबा से उड़ाता है। वेखो जी जिहड़ा गरीब परिवार है उहदे दिल विच जिहड़ी रिस्पैक्ट हुंदी है ना बहुत ज़्यादा हुंदी है। दर्शकों का स्वागत। दोस्तों जिवें कि तुसीं जाणदे हो कि पिछले चार महीने तो लॉकडाउन का करके जिथे हर वर्ग नूं काफ़ी मुश्किलों का सामना करना पिया सी, उत्थे एक अजिही गल भी सामने वेखण जाई कि जिहड़े गरीब ते लोड़वंद परिवार सी उन्होंने अपने जिहड़े लड़के लड़कियां दे विआह समागम रखे सी उन्हां नूं वी लॉकडाउन का करके समय सिर बूर नहीं पै सकिया, और कुछ अजिहे परिवार सी जिन्हों का आनंद कर जिहड़ा को समाज सेवी जथेबंदियों वालों किया जाता सी। अज अजिही एक समागम दे विच अहीं पहुंचे हां कि जिथे अमृतसर दे नाल लगता पिंड मुल्लां बहराम जिथों दी गरीब ते लोड़वंद परिवार की जिहड़ी लड़की सी उहदा विआह समागम को समाज सेवी संस्था वालों आप पहुँच के किया गया। उस संबंधी समाज सेवी जो सज्जन दानी सज्जन आए उन्होंने भी गलबात करांगे, उन्होंने परिवारक मैंबरां नाल भी गलबात करांगे कि लॉकडाउन के चलदे उन्होंने ਵਿਆਹ ਸਮਾਗਮ ਜਿਹੜਾ ਨੇਪਰੇ ਚਾੜਨ ਵਿੱਚ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸੋ ਸਾਡੇ ਨਾਲ ਸਮਾਜ ਸੇਵੀ ਡਾਕਟਰ ਗੁਰਪ੍ਰੀਤ ਕੌਰ ਜੀ ਮੌਜੂਦ ਨੇ ਜਿਨ੍ਹਾਂ ਨੇ ਇਸ ਲੜਕੀ ਦੇ ਆਨੰਦ ਕਾਰਜ ਦੇ ਟਾਈਮ 'ਤੇ ਪਹੁੰਚ ਕੇ ਉਹਨਾਂ ਦੀ ਜਿਹੜੀ ਆ ਮਾਲੀ ਮਦਦ ਕੀਤੀ ਆ। ਡਾਕਟਰ ਸਾਹਿਬ ਪਹਿਲਾਂ ਸਵਾਗਤ ਹੈ ਸਪੋਕਸਮੈਨ ਜੀ। ਥੈਂਕ ਯੂ ਸੋ ਮੱਚ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਰੋਜ਼ਾਨਾ ਸਪੋਕਸਮੈਨ ਦਾ ਬਹੁਤ ਬਹੁਤ ਥੈਂਕਸ। ਮੈਡਮ ਪਤਾ ਲੱਗਾ ਸੀ ਅੱਜ ਸਾਨੂੰ ਕਿ ਇੱਥੇ ਸਮਾਗਮ ਇੱਕ ਗਰੀਬ ਪਰਿਵਾਰ ਦੀ ਲੜਕੀ ਦਾ ਸਮਾਗਮ ਹੈ, ਅਤੇ ਇੱਥੇ ਆ ਕੇ ਸਾਨੂੰ ਇਸ ਗੱਲ ਦਾ ਪਤਾ ਲੱਗਾ ਕਿ ਤੁਸੀਂ ਜਿਹੜੀ ਕਾਫ਼ੀ ਉਹਨਾਂ ਦੀ ਮਦਦ ਕੀਤੀ ਆ, ਕਿਵੇਂ ਸਬੱਬ ਬਣਿਆ ਇਹ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ ਸੀ ਕਿ ਜਾਂ ਤੁਸੀਂ ਖੁਦ ਇਹ ਨਜ਼ਰ ਰੱਖਦੇ ਹੋ ਕਿ ਜਿੱਥੇ ਕਿਸੇ ਨੂੰ ਲੋੜਵੰਦ ਨੂੰ ਲੋੜ ਹੈ ਮੈਂ ਖੁਦ ਜਾ ਕੇ ਜਿਹੜੀ ਉਹਨਾਂ ਦੇ ਸਮਾਗਮ ਦੇ ਵਿੱਚ ਸ਼ਰੀਕ ਹੋਣਾ ਹੈ? ਜੀ ਸਰ, ਹੋਇਆ ਇਸ ਤਰ੍ਹਾਂ ਸੀਗਾ ਕਿ ਸਾਡੀ ਗੁਰਫਤਿਹ ਵੈਲਫੇਅਰ ਸੋਸਾਇਟੀ ਹੈ, ਮੈਂ ਆਮ ਜਿਹੜੀ ਸੰਗਤ ਨੂੰ ਪਹਿਲੇ ਵੀ ਦੱਸਿਆ ਹੋਇਆ ਆਪਣੇ ਲਾਈਵ ਦੇ ਥਰੂ ਵੀ, ਇਸ ਤਰ੍ਹਾਂ ਹੀ ਅਸੀਂ 3 ਮਹੀਨੇ ਪਹਿਲਾਂ ਆਪਣੀ ਗੁਰਫਤਿਹ ਵੈਲਫੇਅਰ ਸੋਸਾਇਟੀ ਨੇ ਮਾਲਾਂ ਪਿੰਡ ਦੇ ਵਿੱਚ ਇੱਕ ਜਿਹੜਾ ਇਸ ਤਰ੍ਹਾਂ ਹੀ ਆਪਣੀ ਇੱਕ ਭੈਣ ਦਾ ਵਿਆਹ ਜਿਹੜਾ ਉਹ ਕੀਤਾ ਸੀਗਾ ਸੇਵਾ ਸੁਸਾਇਟੀ ਨੇ ਸਾਡੀ ਨੇ, ਅਤੇ ਉੱਥੇ ਦੇਖਦੇ ਹੋਏ ਜਿਹੜੇ ਲੜਕੀ ਦੇ ਜਿਹਦੀ ਅੱਜ ਮੈਰਿਜ ਆ ਉਹਨਾਂ ਦੇ ਵੱਡੇ ਭੈਣ ਜੀ ਉਹ ਕਿਤੇ ਮਾਲਾਂ ਦੇ ਸੀਗੇ, ਉਹਨਾਂ ਨੇ ਬਕਾਇਦ ਕਿਤੋਂ ਉੱਥੋਂ ਐਡਰੈਸ ਲਿਆ ਅਤੇ ਪਹੁੰਚ ਕੀਤੀ ਮੇਰੇ ਤੱਕ ਵੀ ਤੁਹਾਡੀ ਜਿਹੜੀ ਸੁਸਾਇਟੀ ਹੈ ਤੁਸੀਂ ਉੱਥੇ ਵੀ ਹੈਲਪ ਕੀਤੀ ਸੀ, ਅਤੇ ਮੈਮ ਇੱਦਾਂ ਇੱਦਾਂ ਮੇਰੀ ਸਿਸਟਰ ਦੀ ਜਿਹੜੀ ਮੈਰਿਜ ਆ ਅਤੇ ਸਾਡੇ ਹਾਲਾਤ ਲੋਕਡਾਊਨ ਕਰਕੇ ਇੰਨੇ ਜ਼ਿਆਦਾ ਮਤਲਬ ਖਰਾਬ ਨੇ ਕਿ ਅਸੀਂ ਕੋਈ ਵੀ ਸਮਾਨ ਜਿਹੜਾ ਉਹਨਾਂ ਦਾ ਤਿਆਰ ਨਹੀਂ ਕਰ ਪਾਏ, ਜਿੱਦਾਂ ਕਿ 10 ਬੰਦਿਆਂ ਦੀ ਬਰਾਤ ਦਾ ਰਾਸ਼ਨ ਵੀ, ਇੱਥੋਂ ਤੱਕ ਕਿ ਲੜਕੀ ਦੇ ਸੂਟ ਵਗੈਰਾ ਵੀ ਨਹੀਂ ਸੀ ਬਣਾਏ। ਫਿਰ ਮੈਂ ਆਪਣੀ ਸੁਸਾਇਟੀ ਨਾਲ ਗੱਲ ਕੀਤੀ, ਗੁਰਫਤਿਹ ਵੈਲਫੇਅਰ ਸੋਸਾਇਟੀ ਨਾਲ, ਜਿਹਦੇ ਵਿੱਚ ਮੇਰੇ ਨਾਲ ਸਰਵਣ ਭਾਅ ਜੀ, ਬੇਦੀ ਭਾਅ ਜੀ, ਪੰਗੂ ਜੀ ਸਾਰਿਆਂ ਨਾਲ ਜਦੋਂ ਗੱਲਬਾਤ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਮੈਮ ਅਸੀਂ ਜਿਹੜੀ ਹੈ ਸੂਟਾਂ ਦੀ ਸੇਵਾ ਜਿਹੜੀ ਹੈ ਚੁੱਕ ਲਈਏ। ਇਹਦੇ ਨਾਲ ਹੀ ਨਾਲ ਸਾਨੂੰ ਫਿਰ ਪਤਾ ਲੱਗਾ ਕਿ ਸਰਦਾਰ ਦਲਜੀਤ ਸਿੰਘ ਜੀ ASI ਜਿਹੜੇ ਨੇ ਸਾਡੇ ਅੰਮ੍ਰਿਤਸਰ ਦੇ, ਉਹ ਵੀ ਬਹੁਤ ਸੇਵਾ ਜਿਹੜੀ ਹੈ ਲੋਕਡਾਊਨ ਦੇ ਵਿੱਚ ਕਰ ਰਹੇ ਨੇ। ਫਿਰ ਅਸੀਂ ਉਹਨਾਂ ਨਾਲ ਸੰਪਰਕ ਕੀਤਾ, ਫਿਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਭੈਣ ਜੀ ਤੁਸੀਂ ਡਾਕਟਰ ਸਾਹਿਬ ਫਿਕਰ ਨਾ ਕਰੋ, ਜਿੰਨਾ ਮਤਲਬ ਬਰਾਤ ਦਾ ਜੋ ਵੀ ਖਰਚਾ ਹੋਏਗਾ, ਜਿੰਨਾ ਵੀ ਖਰਚਾ ਆਏਗਾ ਉਹ ਭੈਣ ਹੋਣਾ ਕੋ ਉਹਨਾਂ ਦੇ ਪਿੰਡ ਇੱਕ ਦਿਨ ਪਹਿਲੇ ਜਿਹੜਾ ਪਹੁੰਚੇਗਾ। ਇੱਥੋਂ ਤੱਕ ਕਿ ਬੜੀ ਖੁਸ਼ੀ ਮਹਿਸੂਸ ਹੋਈ ਕਿ ਸਰ ਨੇ, ਸਰਦਾਰ ਦਲਜੀਤ ਸਿੰਘ ਨੇ, ਕਿ ਖੁਦ ਨੂੰ ਬੜਾ ਪ੍ਰਾਊਡ ਫੀਲ ਹੁੰਦਾ ਕਿ ਉਹਨਾਂ ਨੇ ਕੁੜੀ ਦਾ ਚੂੜਾ ਕਲੀਰੇ ਤੱਕ ਜਿਹੜੇ ਆ ਉਹ ਸਰ ਨੇ ਜਿਹੜੇ ਅਵੇਲੇਬਲ ਕਰਵਾ ਕੇ ਦਿੱਤੇ। ਮੈਡਮ ਕਿਵੇਂ ਮਹਿਸੂਸ ਕਰਦੇ ਹੋ ਕਿ ਜਦੋਂ ਅਜਿਹੇ ਹਾਲਾਤਾਂ ਦੇ ਵਿੱਚ ਆਮ ਲੋਕਾਂ ਦਾ ਰੁਜ਼ਗਾਰ ਜਿਹੜਾ ਖੁਸ ਕੇ ਰਹਿ ਗਿਆ ਔਰ ਜਿਹੜੇ ਅਜਿਹੇ ਲੋੜਵੰਦ ਪਰਿਵਾਰ ਨੇ ਜਦੋਂ ਤੁਸੀਂ ਉਹਨਾਂ ਤੱਕ ਪਹੁੰਚਦੇ ਹੋ, ਹਾਲਾਤ ਵੇਖ ਕੇ ਕਿਵੇਂ ਦਾ ਮਹਿਸੂਸ ਕਰਦੇ ਹੋ ਕਿ ਸਾਨੂੰ ਇਹਨਾਂ ਲੋਕਾਂ ਦੀ ਸਮੇਂ ਸਿਰ ਬਾਂਹ ਫੜਨ ਦੀ ਲੋੜ ਹੈ ਜਾਂ ਜਿਹੜੇ ਧਨੀ ਲੋਕ ਨੇ ਉਹਨਾਂ ਨੂੰ ਵੀ ਅੱਗੇ ਆਉਣ ਦੀ ਜ਼ਰੂਰਤ ਹੈ? ਸਰ ਮੈਂ ਤਾਂ ਫਸਟ ਆਫ ਆਲ ਪਹਿਲੇ ਇਹੀ ਕਹਾਂਗੀ ਕਿ ਜਦੋਂ ਅਸੀਂ ਧੀ ਦਾ ਕਾਰਜ ਰੱਖਦੇ ਹਾਂ ਅਤੇ ਜਿਹੜੇ ਅਸੀਂ ਇੰਨੇ ਇੰਨੇ ਪੈਸੇ ਹੋਟਲਾਂ 'ਚ ਲਾਉਂਦੇ ਹਾਂ, ਰੈਸਟੋਰੈਂਟਾਂ 'ਚ ਲਾਉਂਦੇ ਹਾਂ, ਮੈਨੂੰ ਲੱਗਦਾ ਕਿ ਇੱਕ ਸਿੰਪਲ ਸਾਦਾ ਵਿਆਹ ਜੇ ਅਸੀਂ ਕਰੀਏ ਬਰਾਤ ਓਨੀ ਲਿਮਿਟ ਸੱਦੀਏ ਕਿ ਲੜਕੀ ਵਾਲਿਆਂ 'ਤੇ ਵੀ ਨਾ ਭਾਰ ਪਵੇ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਹੁਣ ਦੇਖਣ ਨੂੰ ਮਿਲੀਆਂ ਨੇ। ਜਦੋਂ ਲੋਕਡਾਊਨ ਹੋਇਆ ਫਿਰ ਲੋਕਾਂ ਨੂੰ ਇਸ ਚੀਜ਼ ਦਾ ਅਹਿਸਾਸ ਵੀ ਹੋਇਆ ਕਿ ਜਿਹੜੇ ਆ ਇਹਦੇ ਵਿੱਚ ਕਿੰਨੀ ਤੁਸੀਂ ਬੱਚਤ, ਜਿਹਦੇ ਕੋਲ ਤਾਂ ਹੈ ਹੀ ਨਹੀਂ ਉਹ ਤਾਂ ਵਿਚਾਰਾ ਆਲਰੇਡੀ ਇੱਕ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਮੈਂ ਕਾਰਜ 'ਤੇ ਰੱਖ ਦਿੱਤਾ ਇੱਕ ਬਾਪ ਕਿ ਇਹ ਕਾਰਜ ਜਿਹੜਾ ਸੰਪੂਰਨ ਮਹਾਰਾਜ ਤੁਸੀਂ ਕਰਨਾ। ਬਟ ਜਦ ਕੋਈ ਚਾਰ ਪੈਸੇ ਹੁੰਦੇ ਨੇ ਉਹ ਬੜੇ ਉਡਾਉਂਦਾ, ਸ਼ਰਾਬਾਂ 'ਤੇ ਉਡਾਉਂਦਾ, ਬਟ ਸੁਸਾਇਟੀ ਨੂੰ ਸਾਡੇ ਵੱਲੋਂ, ਸਾਡੀ ਸੁਸਾਇਟੀ ਵੱਲੋਂ ਇਹੀ ਮੈਸੇਜ ਆ ਵੀ ਜਿਹੜਾ ਇਹੋ ਜਿਹੇ ਕਾਰਜ ਆ ਅਸੀਂ ਸਿੰਪਲ ਤਰੀਕੇ ਨਾਲ ਜਿਨ੍ਹਾਂ ਨੇ ਗੁਰਦੁਆਰੇ 'ਚ ਕਰਨੇ ਨੇ, ਮੰਦਰ 'ਚ ਕਰਨੇ ਨੇ,
वो करके जिहड़ा सिंपल तरीके ना, बाकी जे तुसी चाहते हो कुड़ी नूं कुछ देना तो मैनूं लगता कुड़ी दे ना सगो तुसी वो जिहड़ी है FD वगैरह करा दो कि कल नूं उहनां दे आउण वाले फ्यूचर च जिहड़ियां उह चीज़ां काम आण। मेरा सवाल सी कि जिहड़े अजिहे जदों गरीब परिवारां कोल तुसी आ के उहनां दी मदद करदे हो, इहनां दे हालात वेख के तुसी अपील करो कि उहनां लोकां नूं जिहड़े एफ्ट कर सकते हैं कि इन्हां लोकां दी जिहड़ी बांह फड़न दी लोड़ है सानूं समें सिर। बिल्कुल सर, बिल्कुल मैं सारियां जथेबंदियां सारियां सोसाइटियां नूं जिहड़ी आ अपील करांगी कि जे कोई इदां दा लोड़वंद हुंदा है जरूर उहदी हैल्प करो, क्योंकि मैं भी हजे चलो इन्नी वड्डी नहीं कह सा मतलब है भी नहीं, तो कहिंदे आ कि धी दा कन्यादान जिहड़ा बहुत महत्व रखदा साडी लाइफ दे विच, ते जिहड़ा असीं इह उपराला करदे आ ते जिहड़ी तुहाडे मन अंदरों संतुष्टी हुंदी है, तो मेरी मतलब सारिया सोसाइटियां नूं इहो ही अरदास आ बेनती आ कि जे तुहाडे को कोई इदां दा परसन आंदा है तुसी चाहे उन्हूं कुछ भी लीरे चूड़ा सूट जो भी तुसी, ये नहीं मैं कहती कि तुसी उन्हां दे विआह दा पूरा कार्ज ही चुक लो, जिन्ना कर सकते हो उन्हां दी हैल्प जिहड़ी है जरूर करो। सो दोस्तो, ये समाज सेवी डॉक्टर गुरप्रीत कौर जी ने दस्या कि सानू जिहड़ा इन्हां लोकां दी जिहड़ी समय सिर बांह फड़न दी लोड़ है। सो साडे नाल ASI दलजीत सिंह जी भी मौजूद ने, जिहड़े पुलिस यूनिफॉर्म दे विच जदों पता लगा इन्हां नूं कि प्रोग्राम है, उन्होंने अपना फर्ज समझ के जिहड़ा आ शामिल होण दा जिहड़ा फैसला लिया सी। सो भाजी, की ये प्रोग्राम किवें तुहानूं पता लगा, तो पहला भी कोई अजिहे प्रोग्राम है तुसीं जिहड़ी समाज सेवा कर चुके? हाँ जी, सत श्री अकाल सारिआं नूं जी। उच्चा हो गया ਇਹ ਜੀ, ਪਹਿਲਾਂ ਵੀ ਅਸੀਂ ਥੋੜ੍ਹੇ ਜਦੋਂ ਲੋਕਡਾਊਨ ਸਟਾਰਟ ਹੋਇਆ ਉਦੋਂ ਤੋਂ ਇਹ ਸੇਵਾ ਚੱਲਦੀ ਪਈ ਆ, ਅਤੇ ਸੇਵਾ ਦੇ ਦੌਰਾਨ ਜਿਹੜਾ ਸੀ ਇਹ ਸਾਨੂੰ ਭੈਣ ਜੀ ਗੁਰਪ੍ਰੀਤ ਹੋਣਾ ਜੀ ਦਾ ਫੋਨ ਆਇਆ ਸੀਗਾ ਵੀ ਇੱਦਾਂ ਦਾ ਵੀਰ ਜੀ ਇੱਕ ਬੇਟੀ ਆ ਅਤੇ ਉਹ ਬੜੇ ਗਰੀਬ ਪਰਿਵਾਰ ਨਾਲ ਸੰਬੰਧਿਤ ਨੇ ਅਤੇ ਉਹਨਾਂ ਦੀ ਸ਼ਾਦੀ ਆ ਅਤੇ ਸ਼ਾਦੀ ਵਿੱਚ ਜਿਹੜਾ ਜ਼ਰੂਰੀ ਸਮਾਨ ਆ ਉਹ ਜੇ ਉਹਨਾਂ ਨੂੰ ਮਹਿਲ ਮੁਹੱਈਆ ਕਰਵਾਇਆ ਜਾਵੇ ਤਾਂ ਉਹ ਠੀਕ ਹੈ, ਅਤੇ ਫਿਰ ਮੈਂ ਭੈਣ ਜੀ ਨੂੰ ਆਖਿਆ ਭੈਣ ਜੀ ਜਿੰਨੀ ਵੀ ਸੇਵਾ ਹੋ ਸਕਦੀ ਮੈਂ ਵੱਧ ਤੋਂ ਵੱਧ ਕਰਾਂਗਾ ਜੀ। ਕਿਵੇਂ ਦਾ ਤੁਸੀਂ ਫੀਲ ਕਰਦੇ ਹੋ ਜਦੋਂ ਇਹਨਾਂ ਲੋਕਾਂ ਦੀ ਮਦਦ ਕਰਨ ਤੁਸੀਂ ਆਉਂਦੇ ਹੋ, ਕਿਹੋ ਜਿਹੇ ਹਾਲਾਤ ਹੁੰਦੇ ਆ, ਕਿਹੋ ਜਿਹਾ ਇਹਨਾਂ ਦਾ ਬਿਹੇਵ ਹੁੰਦਾ ਤੁਹਾਡੇ ਨਾਲ? ਵੇਖੋ ਜੀ, ਜਿਹੜਾ ਗਰੀਬ ਪਰਿਵਾਰ ਆ ਉਹਦੇ ਦਿਲ ਵਿੱਚ ਜਿਹੜੀ ਰਿਸਪੈਕਟ ਹੁੰਦੀ ਹੈ ਨਾ ਬਹੁਤ ਜ਼ਿਆਦਾ ਹੁੰਦੀ ਆ, ਅਤੇ ਜਦੋਂ ਇਹੋ ਜਿਹੇ ਕੰਮ ਵਿੱਚ ਅਸੀਂ ਆਉਂਦੇ ਹਾਂ ਇੱਕ ਇਹੋ ਜਿਹੀ ਫੀਲਿੰਗ ਹੈ ਜਿਹੜੀ ਜ਼ਿੰਦਗੀ 'ਚ ਆਪਾਂ ਭਾਵੇਂ ਲੱਖਾਂ ਕਰੋੜਾਂ ਦੀ ਲਾਟਰੀ ਕਿਸੇ ਨਿਕਲ ਜਾਏ ਨਾ ਓਨੀ ਖੁਸ਼ੀ ਮਹਿਸੂਸ ਨਹੀਂ ਹੁੰਦੀ ਜਿੰਨੀ ਕਿ ਇੱਕ ਇਹੋ ਜਿਹਾ ਨੇਕ ਕੰਮ ਕਰਕੇ ਰਾਤ ਨੂੰ ਸਾਨੂੰ ਸੁੱਖ ਦੀ ਸ਼ਾਂਤੀ ਨੀਂਦ ਮਿਲਦੀ। ਭਾਅ ਜੀ, ਇੱਕ ਗੱਲ ਮੈਂ ਹੋਰ ਜਾਣਨੀ ਚਾਹੁੰਦਾ ਕਿ ਪੁਲਿਸ ਦਾ ਜਿਹੜਾ ਆਮ ਲੋਕਾਂ ਨਾਲ ਤਾਲਮੇਲ ਕੋਈ ਬਹੁਤਾ ਵਧੀਆ ਨਹੀਂ ਮੰਨਿਆ ਗਿਆ ਪਿਛਲੇ ਸਮੇਂ 'ਚ, ਲੋਕਡਾਊਨ ਹੋਇਆ ਤਾਂ ਥੋੜ੍ਹੀ ਤਸਵੀਰ ਜਿਹੜੀ ਸਾਫ਼ ਹੋਈ ਕਿ ਪੁਲਿਸ ਨੇ ਵੀ ਆਮ ਲੋਕਾਂ ਦੇ ਘਰਾਂ ਜਾ ਕੇ ਜਿਹੜੇ ਲੋੜਵੰਦ ਸੀ ਉਹਨਾਂ ਨੂੰ ਜਿਹੜਾ ਖਾਣਾ ਪਾਣੀ ਵੀ ਪਹੁੰਚਾਇਆ, ਹੁਣ ਤੁਹਾਨੂੰ ਕਿਵੇਂ ਲੱਗਦਾ ਕਿ ਪੁਲਿਸ ਦੀ ਥੋੜ੍ਹੀ ਇਮੇਜ ਜਿਹੜੀ ਆ ਲੋਕਾਂ ਦੇ ਮਨਾਂ 'ਚ ਸੁਧਰੀ ਅੱਗੇ ਨਾਲੋਂ? ਪੁਲਿਸ 'ਚ ਪਹਿਲਾਂ ਵੀ ਬਹੁਤ ਅੱਛੀ ਸੀਗੀ, ਹੁਣ ਵੀ ਬਹੁਤ ਅੱਛੇ ਕੰਮ ਕਰ ਰਹੀ ਆ, ਲੇਕਿਨ ਇਹਦੀ ਇਮੇਜ ਜਿਹੜੀ ਹੈ ਲੋਕਡਾਊਨ ਦੇ ਦੌਰਾਨ ਲੋਕਾਂ ਦੇ ਸਾਹਮਣੇ ਇਹ ਪੇਸ਼ ਆਈ ਵੀ ਲੋਕਾਂ ਨੇ ਦੇਖਿਆ ਕਿ ਵਾਕਿਆ ਪੁਲਿਸ ਨੇ ਇੱਕ ਇਹੋ ਜਿਹਾ ਰੋਲ ਅਦਾ ਕੀਤਾ ਜਿਹੜਾ ਉਹਨਾਂ ਦੀ ਕਦੀ ਜ਼ਿੰਦਗੀ ਵਿੱਚ ਕਦੀ ਜਿਹਨ ਦੇ ਵਿੱਚ ਕਦੀ ਸੋਚਿਆ ਵੀ ਨਹੀਂ ਸੀ ਹੈਗਾ ਕਿ ਪੰਜਾਬ ਪੁਲਿਸ ਵੀ ਇਸ ਤਰ੍ਹਾਂ ਦੇ ਇੱਕ ਸੇਵਾ ਦਾ ਜਾਂ ਪੁੰਨ ਦਾ ਕੰਮ ਕਰ ਸਕਦੀ। ਮੈਨੂੰ ਮੈਂ ਵੀ ਜਾਣਨਾ ਚਾਹੁੰਦਾ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਆਪਣਾ ਇੱਕ ਤਾਂ ਮੋਬਾਈਲ ਨੰਬਰ ਬੋਲ ਕੇ ਦੱਸ ਦਿਓ ਕਿ ਜੇ ਕਿਤੇ ਕਿਸੇ ਲੋੜਵੰਦ ਨੂੰ ਅਜਿਹੇ ਪਰਿਵਾਰ ਨੂੰ ਤੁਹਾਡੀ ਜ਼ਰੂਰਤ ਪੈਂਦੀ ਹੈ ਤਾਂ ਤੁਹਾਡੇ ਨਾਲ ਸਿੱਧਾ ਸੰਪਰਕ ਕਰ ਸਕਦਾ ਹੋਵੇ? ਹਾਂਜੀ, ਮੇਰਾ ਮੋਬਾਈਲ ਨੰਬਰ ਹੈ ਜੀ 97797-6266। ਜੇ ਵੀ ਕਿਸੇ ਨੂੰ ਕੋਈ ਜ਼ਰੂਰਤ ਵਾਲੇ ਇਨਸਾਨ ਨੂੰ ਜਾਂ ਕਿਸੇ ਪਰਿਵਾਰ ਨੂੰ ਜਾਂ ਲੋੜ ਪੈ ਜਾਂਦੀ ਹੈ ਜਾਂ ਕੋਈ ਬਿਮਾਰ ਬੰਦੇ ਨੂੰ ਕਿਸੇ ਲੋੜ ਪੈ ਜਾਂਦੀ ਹੈ ਤਾਂ ਆਪਾਂ ਹਰ ਵਕਤ 24 ਘੰਟੇ ਹਾਜ਼ਰ ਹੈ ਜੀ। ਆਪਣੀ ਡਿਊਟੀ ਤੋਂ ਛੁੱਟੀ ਲੈ ਕੇ ਪੁਲਿਸ ਵਰਦੀ ਦੇ ਵਿੱਚ ਤੁਸੀਂ ਇਹਨਾਂ ਲੋਕਾਂ ਦੀ ਸੇਵਾ ਕਰਨ ਆਉਂਦੇ ਹੋ, ਕਿਵੇਂ ਦਾ ਫੀਲ ਹੁੰਦਾ ਹੈ ਕਿ ਮੈਂ ਪੰਜਾਬ ਪੁਲਿਸ ਦੀ ਜਿਹੜੀ ਇਮੇਜ ਆ ਉਹਨੂੰ ਹੋਰ ਉੱਪਰ ਲੈ ਕੇ ਜਾ ਰਿਹਾ, ਕਿਵੇਂ ਦਾ ਆਪਣੇ ਮਨ 'ਚ ਮਹਿਸੂਸ ਕਰਦੇ ਹੋ? ਇਹ ਫੀਲਿੰਗ ਜੀ ਜਦੋਂ ਆਪਾਂ ਡਿਊਟੀ ਕਰਦੇ ਹਾਂ, ਡਿਊਟੀ ਨਾਲ ਡਿਊਟੀ ਵੀ ਕਰਦੇ ਹਾਂ, ਜਦੋਂ ਡਿਊਟੀ ਤੋਂ ਅਸੀਂ ਫ੍ਰੀ ਹੁੰਦੇ ਹਾਂ ਤਾਂ ਫਿਰ ਅਸੀਂ ਇਹ ਸੇਵਾ ਕਰਦੇ ਹਾਂ, ਅਤੇ ਇਹਦੇ ਨਾਲ ਇਮੇਜ ਜਿਹੜੀ ਆ ਉਹ ਬਹੁਤ ਹੀ ਵਧੀਆ ਪੰਜਾਬ ਪੁਲਿਸ ਦੀ ਸਾਹਮਣੇ ਲੋਕਾਂ ਦੀ ਆਉਂਦੀ ਆ, ਅਤੇ ਉਹ ਸਾਡੇ ਜਿਹੜੇ ਆਫਿਸਰ ਸਾਹਿਬਾਨ ਦਾ ਉਹਨਾਂ ਦਾ ਵੀ ਬੜਾ ਸਹਿਯੋਗ ਆ ਕਿ ਉਹ ਸਾਨੂੰ ਸੇਵਾ ਕਰਨ ਦਾ ਮੌਕਾ ਦਿੰਦੇ, ਉਹਨਾਂ ਦੇ ਸਿਰ 'ਤੇ ਹੱਥ ਹੀ ਤਾਂ ਹੀ ਇਹ ਸੇਵਾ ਕਰ ਸਕਦੇ ਹਾਂ। ਪੁਲਿਸ ਮੁਲਾਜ਼ਮਾਂ ਨੂੰ ਜਿਹੜੇ ਤੁਹਾਡੇ ਸਾਥੀ ਨੇ ਹਮ ਸਫ਼ਰ ਨੇ ਜਿਹੜੇ ਨਾਲ ਡਿਊਟੀ 'ਚ ਕੰਮ ਕਰਦੇ ਨੇ, ਹੋਰ ਸਮਾਜ ਸੇਵੀ ਉਹਨਾਂ ਨੂੰ ਕੀ ਅਪੀਲ ਕਰੋਗੇ ਅਜਿਹੇ ਸਮਾਜ ਸੇਵੀ ਕੰਮਾਂ ਲਈ? ਇਹ ਜੀ ਜਿਹੜੀ ਹੈ ਸੇਵਾ ਚੱਲਦੀ ਪਈ ਹੈ, ਇਹ ਸੇਵਾ ਲੋਕਾਂ ਗਰੀਬ ਬੰਦਿਆਂ ਦੀ ਜਿਹੜੀ ਕੋਈ ਪ੍ਰੋਬਲਮ ਹੈ, ਕੋਈ ਬਿਮਾਰੀ ਹੈ ਜਾਂ ਕਿਸੇ ਦਾ ਵਿਆਹ ਵਾ ਜਾਂ ਕੋਈ ਐਸੀ ਜ਼ਰੂਰਤ ਪੈ ਗਈ ਹੈ, ਬੱਚਿਆਂ ਨੂੰ ਕਾਪੀਆਂ ਕਿਤਾਬਾਂ ਵਗੈਰਾ ਨਹੀਂ ਹੈਗੀਆਂ, ਅਤੇ ਜੇ ਉਹ ਸੇਵਾ ਵਿੱਚ ਲੋਕ ਵੱਧ ਚੜ੍ਹ ਕੇ ਹਿੱਸਾ ਲੈਣਗੇ, ਅਤੇ ਇਹਦੀ ਸੇਵਾ ਨਾਲ ਦੀ ਕੋਈ ਸੇਵਾ ਨਹੀਂ ਹੈਗਾ, ਜਿਹੜੇ ਦਾਨੀ ਸੱਜਣ ਨੇ ਜਾਂ NRI ਵੀਰ ਸੱਜਣ ਨੇ ਜਾਂ ਹੋਰ ਵੀ ਐਸੇ ਚੰਗੇ ਇਨਸਾਨ ਨੇ ਜਿਹੜੇ ਅੱਗੇ ਆ ਕੇ ਇਹ ਸੇਵਾ ਕਰ ਸਕਦੇ ਆ ਅਤੇ ਲੋਕਾਂ ਦੇ ਜਿਹੜਾ ਜਸ ਖੜ ਸਕਦੇ ਆ। ਸੋ ਦੋਸਤੋ, ASI ਦਲਜੀਤ ਸਿੰਘ ਜੀ ਉਹਨਾਂ ਨੇ ਦੱਸਿਆ ਕਿ ਉਹ ਸਮਾਜ ਸੇਵਾ ਜਿਹੜਾ ਲੋਕਡਾਊਨ ਦੇ ਦੌਰਾਨ ਆ ਕਾਫੀ ਲੋੜਵੰਦ ਲੋਕਾਂ ਦੀ ਕਰਦੇ ਰਹੇ। ਸਾਡੇ ਨਾਲ ਇੱਥੇ ਜਿਹੜੀ ਵਿਆਹ ਵਾਲੀ ਲੜਕੀ ਉਹਦੇ ਵੱਡੇ ਭੈਣ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਮਤਲਬ ਕਿ ਜਿਹੜਾ ਕਾਰਜ ਉਹਨਾਂ ਨੇਪਰੇ ਚਾੜ੍ਹੇ ਅੱਗੇ ਹੋ ਕੇ ਕਿੰਨਾ ਕਿੰਨਾ ਲੋਕਾਂ ਦਾ ਸਹਿਯੋਗ ਮਿਲਿਆ। ਭੈਣ ਜੀ,
ਇਹ ਦੱਸੋ ਕਿ ਛੋਟੀ ਭੈਣ ਦਾ ਵਿਆਹ ਸੀ, ਜ਼ਿੰਮੇਵਾਰੀਆਂ ਬੜੀਆਂ ਵੱਡੀਆਂ ਹੁੰਦੀਆਂ ਨੇ ਸਿਰ ਦੇ ਉੱਤੇ, ਘਰ ਦੇ ਵਿੱਚ ਗਰੀਬੀ ਸੀ ਜੋ ਤੁਸੀਂ ਦੱਸਿਆ, ਕਿੰਨਾ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਤੁਸੀਂ ਇਹ ਪ੍ਰੋਗਰਾਮ ਇਹਨੂੰ ਨੇਪਰੇ ਚਾੜ ਸਕੇ ਹੋ ਅਤੇ ਕਿਵੇਂ ਦਾ ਇਸ ਵੇਲੇ ਹਾਲਾਤ ਹੈ, ਕਿਵੇਂ ਦਾ ਮਹਿਸੂਸ ਕਰਦੇ ਹੋ? ਸਰ ਜੀ, ਅਸੀਂ ਗੁਰਪ੍ਰੀਤ ਮੈਡਮ ਜੀ ਕੌਰ ਦੇ ਕਰਕੇ ਇਹਨਾਂ ਨੇ ਸਾਰਾ ਸਾਡਾ ਕੀਤਾ ਵੀ ਮੇਰੇ ਕੋਲ ਵੀ ਹੈਗੇ ਨੇ ਇੱਦਾਂ ਵਿਭਾਗ ਵੀ, ਅਤੇ ਉਹਨਾਂ ਨੇ ਸਾਡਾ ਹਰ ਕਰਾਇਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਇਹਨਾਂ ਨੇ ਮੇਰੀ ਭੈਣ ਦਾ ਕਰਜ਼ੇ। ਸਰਦਾਰ ਦਲਜੀਤ ਸਿੰਘ ਜੀ ਵੀ ਪਹੁੰਚੇ ਨੇ ਜਿਹੜੇ ਪੁਲਿਸ 'ਚ ASI ਨੇ, ਉਹਨਾਂ ਨਾਲ ਵੀ ਤੁਹਾਡਾ ਕੋਈ ਸੰਪਰਕ ਹੋਇਆ ਸੀ, ਕੀ ਮਦਦ ਉਹਨਾਂ ਕੀਤੀ ਤੁਹਾਡੀ? ਇਹਨਾਂ ਨਾਲ ਮੇਰਾ ਕੋਈ ਸੰਪਰਕ ਨਹੀਂ, ਮੈਡਮ ਜੀ ਨੇ ਕਿਹਾ, ਇਹਨਾਂ ਨੇ ਫਿਰ ਚੂੜੇ ਕਲੀਰੇ ਦਿੱਤਾ ਸੀ, ਉਹ ਸਾਸ਼ਨ ਦਿੱਤਾ ਰੇ, ਇਹਨਾਂ ਨੇ ਬਹੁਤ ਤੁਹਾਡੀ ਮਿਹਰਬਾਨੀ ਕੀਤੀ ਵੀ, ਬਹੁਤ ਕਿਰਪਾ ਕੀਤੀ ਵੀ। ਅੱਜ ਛੋਟੀ ਭੈਣ ਦਾ ਵੀ ਜਿਹੜਾ ਵਿਆਹ ਹੋ ਚੁੱਕਾ, ਲੋਕਡਾਊਨ ਦੇ ਕਰਕੇ ਜਿਹੜਾ ਮਹਾਮਾਰੀ ਫੈਲੀ ਸੀ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਤੁਸੀਂ ਸਾਰਾ ਪ੍ਰੋਗਰਾਮ ਜਿਹੜਾ ਸਮਾਜ ਸੇਵੀ ਜਥੇਬੰਦੀਆਂ ਨਾਲ ਨੇਪਰੇ ਚੜ ਲਿਆ, ਹੁਣ ਮਨ 'ਤੇ ਕੋਈ ਬੋਝ ਜਿਹੜਾ ਹੈਗਾ ਜੀ ਥੋੜ੍ਹਾ ਹਲਕਾ ਹੋ ਗਿਆ, ਸਕੂਨ ਮਿਲਿਆ ਮਨ ਨੂੰ ਕਿ ਅਜੇ ਵੀ ਅਜਿਹੇ ਲੋਕ ਹੈਗੇ ਜਿਹੜੀ ਲੋੜਵੰਦ ਅਤੇ ਗਰੀਬਾਂ ਦੀ ਬਾਂਹ ਫੜਦੇ ਨੇ? ਹਾਂਜੀ ਸਰ ਜੀ, ਬਹੁਤ ਸਕੂਨ ਮਿਲਿਆ ਵੀ ਸਾਡਾ ਵਪਾਰ ਹੌਲਾ ਹੋ ਗਿਆ, ਇੰਨੇ ਵੀ ਪੈਸੇ ਕੋਲ ਨਹੀਂ ਸੀ ਹੈਗੇ ਅਤੇ ਇਹਨਾਂ ਨੇ ਖਰਚਾ ਚੁੱਕਿਆ ਅਤੇ ਬੜਾ ਚੰਗਾ ਲੱਗਾ। ਸੋ ਦੋਸਤੋ, ਇਹ ਲੜਕੀ ਦੀ ਵੱਡੀ ਭੈਣ ਜੀ ਸਨ ਜਿਨ੍ਹਾਂ ਨੇ ਦੱਸਿਆ ਕਿ ਇੱਕ ਬੜੀ ਉਹਨਾਂ ਦੇ ਉੱਤੇ ਜ਼ਿੰਮੇਵਾਰੀ ਸੀ, ਵੱਡੀ ਮੁਸ਼ਕਲ ਦਾ ਦੌਰ ਸੀ ਕਿ ਛੋਟੀ ਭੈਣ ਦਾ ਵਿਆਹ ਹੈ, ਕਿਵੇਂ ਜਿਹੜਾ ਉਹ ਕਾਰਜਾਂ ਨੂੰ ਨੇਪਰੇ ਚਾੜਿਆ ਜਾ ਸਕੇ। ਸੋ ਅਸੀਂ ਵੀ ਸਪੋਕਸਮੈਨ TV ਮਾਧਿਅਮ ਜਰੇ ਲੋਕਾਂ ਨੂੰ ਇਹ ਅਪੀਲ ਕਰਾਂਗੇ, ਉਹਨਾਂ ਦਾਨੀ ਸੱਜਣਾਂ ਨੂੰ ਅਪੀਲ ਕਰਾਂਗੇ ਕਿ ਹੋਰਾਂ ਨੂੰ ਪੂਜਣ ਦੀ ਬਜਾਏ ਜਿਹੜਾ ਅਜਿਹੇ ਲੋੜਵੰਦ ਗਰੀਬਾਂ ਦੀ ਜਿਹੜੀ ਆ ਬਾਂਹ ਫੜਨੀ ਜ਼ਰੂਰੀ ਹੈ। ਸੋ ਦੋਸਤੋ, ਤੁਸੀਂ ਸਪੋਕਸਮੈਨ TV ਨਾਲ ਜੁੜੇ ਰਹਿਣਾ, ਅਸੀਂ ਤੁਹਾਨੂੰ ਹੋਰ ਵੀ ਜਿਹੜੀ ਹੈ ਨਿਊ ਅਪਡੇਟ ਦਿੰਦੇ ਰਹਾਂਗੇ। ਸੋ ਇਸ ਵੇਲੇ ਕੈਮਰਾ ਪਰਸਨ ਕਰਨ ਦੇ ਨਾਲ ਮੈਂ ਗੁਰਿੰਦਰ ਸਿੰਘ ਬਾਠ, ਰੋਜ਼ਾਨਾ ਸਪੋਕਸਮੈਨ TV ਅੰਮ੍ਰਿਤਸਰ।